ਪਿੰਡ ਖਬਰਾਂ ਤੋਂ ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ
ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ
ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਜੀ ਇਹਨਾਂ ਲੜਾਈ ਦਾ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਜੀ ਇਹਨਾਂ ਲੜਾਈ ਦਾ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ
ਪੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ ਐਫਆਈਆਰ। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ ਪੀਜੀ ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜਈ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ ਐਫਆਈਆਰ ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ ਐਫਆਈਆਰ ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 ਐਸਐਚਓ ਸੀਆਈ ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਪੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ ਐਫਆਈਆਰ। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ ਪੀਜੀ ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜਈ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ
ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਹੁਣ ਹੋਈ ਹੈ ਜੀ ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ, ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ।
ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀਗੇ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਇੱਥੇ, ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ।
ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗਿਆ ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ
ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ
ਪੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ ਐਫਆਈਆਰ। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ ਪੀਜੀ ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ ਐਫਆਈਆਰ ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ, ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ ਐਫਆਈਆਰ ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 ਐਸਐਚਓ ਸੀਆਈ ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਪੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ ਐਫਆਈਆਰ। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ ਪੀਜੀ ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ
ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ, ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ। ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਹਾਂਜੀ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ। ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਹਾਂਜੀ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗਿਆ ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ, ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਪੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਤਾਂ ਇਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗਿਆ ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ, ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲਾਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀਆਂ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਇੱਥੇ, ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ ਐਫ ਆਈ ਆਰ ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ ਐਫ ਆਈ ਆਰ ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO ਸੀ ਆਈ ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ ਐਫ ਆਈ ਆਰ। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ ਪੀਜੀ ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ ਐਫ ਆਈ ਆਰ ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ,
ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗਿਆ ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ, ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ। ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਤਾਂ ਇਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ, ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਏ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀਆਂ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗਿਆ ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਏ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀਆਂ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਤਾਂ ਇਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗਿਆ ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ
ਉਹ ਅਮਲ 'ਚ ਲਿਆਂਦੀ ਜਾਵੇਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਵੇਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ, ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀਆਂ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜਈ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜਈ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀਆਂ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ। ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਇੱਥੇ, ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਜੀ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ, ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ, ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲਾਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ-ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ
ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ
ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲੈ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜ ਜਾਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਹਾਂਜੀ, ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਹੁਣ ਰੋਡ ਜਾਮ ਕਰਦਾ ਹੈ?
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ PG ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੋਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ, ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੋਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੋਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ, ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ ਹੋਈਆਂ। ਕਾਰਨ ਕੀ ਹੈ ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ, ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨਾਂ ਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ PG 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕਿ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ PG ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ
ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਕਿ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਹੈ ਅਤੇ ਜਿੱਥੇ ਦਵਾ-ਦਵ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ। ਟੀਮਾਂ ਬਣੀਆਂ ਨੇ, ਸਾਰੇ ਬਣ ਕੇ ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜੇ ਪੀਜੀ 'ਚ ਰਹਿੰਦੇ ਸਨ ਉਹਨੂੰ ਵੀ ਨਾਮਜ਼ਦ ਕੀਤਾ ਜਾਏ FIR। ਜਿਹੜੇ ਕੀ ਇਹਦੇ ਜਿਹੜੇ ਮਦਰ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ, ਜਿਹੜਾ PG ਜਿਹੜਾ ਓਨਰ ਹੈਗਾ ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ। ਹਾਂਜੀ, ਵੈਰੀਫਿਕੇਸ਼ਨ ਹੋਈ ਦੀ ਸੀ ਸਰ ਇਹਨਾਂ ਦੀ ਜਿਹੜੇ ਰਹਿ ਰਹੇ ਸੀਗੇ? ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ ਉਹ ਅੱਜ ਮਤਲਬ ਕਿ ਵਿਦਿਨ ਨੋ ਟਾਈਮ ਉਹ ਅਮਲ 'ਚ ਲਿਆਂਦੀ ਜਾਏਗੀ। ਦੇਖੋ ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਕੁੰਬੜੇ ਹੀ ਸ਼ਰਿਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਬੇਹੋਸ਼ ਪਿਆ ਅੱਜ ਤੱਕ, ਸਾਲ ਸਵਾ ਸਾਲ ਹੋ ਗਿਆ। ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ ਇੱਕ ਪ੍ਰਵਾਸੀਆਂ ਵੱਲੋਂ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਬੈਠੇ ਆ, ਇੱਥੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਸਲਾਖਾਂ ਦੇ ਪਿੱਛੇ
ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ। ਖਬਰ ਮੁਹਾਲੀ ਦੇ ਪਿੰਡ ਖਬਰਾਂ ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਇੱਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਮੋਬਾਈਲ ਫੋਨ ਤੇ ਇੱਕ ਵੀਡੀਓ ਸਾਹਮਣੇ ਆਈ ਜਿੱਥੇ ਕਿ ਪ੍ਰਵਾਸੀ ਮਜ਼ਦੂਰ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਪੰਜਾਬੀ ਮੁੰਡਿਆਂ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਅਤੇ ਜਿਸ ਮਗਰੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਜਿਸ ਦਾ ਨਾਮ ਦਮਨਪ੍ਰੀਤ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦਾ ਸਾਥੀ ਦਿਲਪ੍ਰੀਤ, ਜਿਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਦੱਸੀਏ ਕਿ ਇਹਨਾਂ ਦੀ ਪ੍ਰਵਾਸੀਆਂ ਦੇ ਨਾਲ ਪਹਿਲਾਂ ਤਾਂ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਅਤੇ ਜਿਸ ਮਗਰੋਂ ਪ੍ਰਵਾਸੀਆਂ ਨੇ ਪਹਿਲਾਂ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਚੱਲਦਿਆਂ ਦਮਨਪ੍ਰੀਤ ਦੀ ਜਾਨ ਚਲੀ ਗਈ ਅਤੇ ਦਿਲਪ੍ਰੀਤ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਤੋਂ ਬਾਅਦ ਪੰਜਾਬੀ ਸੜਕਾਂ ਤੇ ਉਤਰ ਆਏ ਨੇ। ਮੁਹਾਲੀ 에ਅਰਪੋਰਟ ਵਾਲਾ ਰਸਤਾ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੁਹਾਲੀ 'ਚ ਧਰਨਾ ਲਗਾਇਆ ਹੋਇਆ ਅਤੇ ਜਿੱਥੇ ਦਵਾ-ਦਬ ਪੰਜਾਬੀ ਜਿਹੜੇ ਨੇ ਇਹਨਾਂ ਨਾਲ ਜੁੜ ਰਹੇ ਨੇ ਅਤੇ ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਏਗਾ। ਇਹ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ 7 ਵਜੇ ਦੇ ਕਰੀਬ, ਜਿਹੜੀ ਪੁਲਿਸ ਪਾਰਟੀ ਹੈ ਵਿਦਿਨ 10 ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ FIR ਵੀ ਕੱਲ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀ ਟੀਮਾਂ ਬਣਾਈਆਂ। ਕਾਰਨ ਕੀ ਹੈ? ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਪਿੰਗ ਹੋ ਗਈ। ਤੇ ਹੁਣ ਕੀ ਇਹਨੂੰ ਹੋ ਸਕਦਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਦਾ ਹੈ? ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ FIR ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਤਕਰੀਬਨ 3 SHO CI ਇੰਚਾਰਜ ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ